ਆਪਣੀ ਜ਼ਬਾਨ ਨੂੰ ਸੁੱਚੀ ਕਰੀਏ। ਲੋਕ ਕਹਿੰਦੇ ਨਹਾ ਕੇ ਹੁੰਦੀ ਆ, ਧੋ ਕੇ ਹੁੰਦੀ ਆ, ਉਹ ਤਾਂ ਸਾਫ਼ ਹੁੰਦੀ ਹੈ, ਸੁੱਚੀ ਤਾਂ ਹੁੰਦੀ ਇੱਕ ਤਰ੍ਹਾਂ ਹੀ, ਬਸ ਸਤਨਾਮ ਸ੍ਰੀ ਵਾਹਿਗੁਰੂ ਆਖਿਆ, ਉੱਦਾਂ ਨਹੀਂ ਸੁੱਚੀ ਹੁੰਦੀ। ਸੁੱਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ, ਉੱਦਾਂ ਕਿੱਦਾਂ ਸੁੱਚੀ ਹੋ ਗਈ। ਸੁੱਚੇ ਇਹ ਨਾ ਆਖੀਅਨ ਬਹਿਨ ਜੇ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਮਨ ਸਾਚਾ ਮੁੱਖ ਸਾਚਾ ਸੋਏ, ਅਵਰ ਨਾ ਪੇਖੈ ਏ ਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਤਾਂ ਜ਼ਬਾਨ ਸੁੱਚੀ ਹੁੰਦੀ ਆ ਗੋਬਿੰਦ ਜੀ ਦਾ ਨਾਮ ਜਪਣ ਕਰਕੇ। ਅਤੇ ਜਿਹੜੇ ਬੰਦੇ ਦੀ ਜ਼ਬਾਨ ਦੇ ਵਿੱਚੋਂ ਵਾਹਿਗੁਰੂ ਦਾ ਨਾਂ ਨਹੀਂ ਨਿਕਲਦਾ, ਉਹਦੇ ਬਾਰੇ ਪੰਜਵੇਂ ਪਾਤਸ਼ਾਹ ਕਹਿੰਦੇ ਉਹ ਮੁੱਖ, ਉਹ ਤਾਂ ਗੰਦਗੀ ਦਾ ਥਾਂ ਹੈ। ਬਿਰਥਾ ਨਾਮ ਬਿਨਾਂ ਤਨ ਅੰਧ, ਮੁੱਖ ਆਵਤ ਤਾਕੈ ਦੁਰਗੰਧ। ਜਿਹੜੇ ਮੂੰਹ ਦੇ ਵਿੱਚੋਂ ਇਹ ਨਹੀਂ ਨਿਕਲਦਾ ਸਤਨਾਮ ਸ੍ਰੀ ਵਾਹਿਗੁਰੂ, ਆਓ ਇਸ ਜ਼ਬਾਨ ਨੂੰ ਸੁੱਚਾ ਕਰੀਏ, ਸਫਲਾ ਕਰੀਏ। ਨਾਲ ਨਾਲ ਟਾਈਮ ਵੀ ਵੇਖੀ ਜਾਣਾ ਆਪਾਂ, ਸਾਰੀ ਸੰਗਤ ਇੱਕ ਵਾਰੀ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।